ਜੀ ਬੱਸ ਪਹਿਲੇ ਸਟਾਪ ਤੇ ਰੁਕ ਚੁੱਕੀ ਹੈ ਅਤੇ ਅਸੀਂ ਬੱਸ ਚ ਉਤਰ ਚੁੱਕੇ ਹਾਂ। ਤੁਹਾਨੂੰ ਇਸ ਪਲੇਸ ਨੂੰ ਵਿਜ਼ਿਟ ਕਰਾਵਾਂਗੇ, ਬਣੇ ਰਹੋ ਸਾਡੇ ਨਾਲ ਪੂਰੀ ਵੀਡੀਓ ਦੇ ਵਿੱਚ। ਤੁਸੀਂ ਸਾਨੂੰ ਫੋਲੋ ਕਰਦੇ ਰਹੋ ਪੂਰੀ ਵੀਡੀਓ ਦੇ ਐਂਡ ਤੱਕ। বাঙালি বাবু এট দ্য সাবরমতি রিভার, হ্যালো এভরিওয়ান ওয়ান্স অগেইন, বিকজ মোস্টলি দ্য গ্রুপ ইজ আপস্টেয়ার্স, সো আই ডিডন্ট এক্সপ্লেইন ইউ মোর ডিটেইল এন্ড ইউ ডোন্ট ইউ আর ইন ইয়োর এনজয়মেন্ট টুর। We are here is called Sabarmati River. Sabarmati River start from Aravalli mountain of Rajasthan. Its finish in Kembe is a 345 kilometer long. It's an unmarried river. Unmarried means it's not matching with another river. It go throughout to the Kembe. It's called very sharp corner of Arabian Sea. The corner is called Khambat. State language, the people say Khambat. But if you go to an English, Kemwe. If you look in the map, Arabian Sea and there is a Kemwe. Arabian Sea, corner called Arabian Sea. We are in Ahmedabad. Ahmedabad is a best location because in India, there is 3-4 places where the river can pass throughout from city center. Same like Ahmedabad. It's like another river in Yamuna Nadi near Delhi and Agra. Same like one another city is called Varanasi. The Ahmedabad state government before 2000, we have a Congress government and they rule as they what they can. But when the BJP came, the state government was changed. They developed many things, many place and many special business centers, colleges, university, bridges, and many other things. Same like that, before 2000, if any tourist or if any businessman or if any investor can cross the city and they look down, they say, oh my God, downstairs is ugly. It's not good. Lot of slum people are staying here on the both side. At last, one French architect came and he gives an idea to make a riverfront. Can you guess what is the name of that French architect? No problem. It's a Pierre Cadot. Pierre Cadot is one of the student of world-based architect. He visited to Ahmedabad and he make plan, he give a plan to this. ਆਪਾਂ ਅੱਜ ਜਿਸ ਰਿਵਰ ਫਰੰਟ ਨੂੰ ਘੁੰਮ ਰਹੇ ਹਾਂ, ਵਿਜ਼ਿਟ ਕਰ ਰਹੇ ਹਾਂ, ਦੇਖ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਨਾ ਪਹਿਲਾਂ ਬਹੁਤ ਵੱਡਾ ਸਲੰਮ ਏਰੀਆ ਹੁੰਦਾ ਸੀ। ਸਰਕਾਰ ਨੇ ਇਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਵੀ ਤੁਹਾਨੂੰ ਅਸੀਂ ਦੂਸਰੀ ਜਗ੍ਹਾ ਦੇ ਉੱਤੇ ਮਕਾਨ ਬਣਾ ਕੇ ਦਿੰਦੇ ਹਾਂ, ਤੁਸੀਂ ਸ਼ਿਫਟ ਹੋ ਜਾਓ ਦੂਸਰੀ ਜਗ੍ਹਾ ਦੇ ਉੱਤੇ। ਫਿਰ ਇਹ ਲੋਕ ਦੂਸਰੀ ਜਗ੍ਹਾ ਦੇ ਉੱਤੇ ਸ਼ਿਫਟ ਹੋ ਗਏ ਨਵੇਂ ਮਕਾਨਾਂ ਦੇ ਵਿੱਚ। ਫਿਰ ਸਰਕਾਰ ਨੇ ਇਸ ਜਗ੍ਹਾ ਦੇ ਉੱਤੇ ਜਿਹੜਾ ਆਪਾਂ ਅੱਜ ਦੇਖ ਰਹੇ ਹਾਂ ਬਹੁਤ ਸੋਹਣਾ ਅਤੇ ਸੁੰਦਰ ਰਿਵਰ ਫਰੰਟ ਦਾ ਨਿਰਮਾਣ ਕੀਤਾ ਜੀ, ਜੋ ਕਿ ਬਹੁਤ ਹੀ ਸੋਹਣਾ ਆ। ਜ਼ਿੰਦਗੀ ਵਿੱਚ ਕਦੇ ਵੀ ਤੁਸੀਂ ਅਹਿਮਦਾਬਾਦ ਸ਼ਹਿਰ ਨੂੰ ਘੁੰਮਣ ਆਉਂਦੇ ਹੋ ਤਾਂ ਸਾਬਰਮਤੀ ਦੇ ਕੰਢੇ 'ਤੇ ਬਣੇ ਹੋਏ ਇਸ ਰਿਵਰ ਫਰੰਟ ਨੂੰ ਜ਼ਰੂਰ ਵਿਜ਼ਿਟ ਕਰਿਓ। ਬਹੁਤ ਸੋਹਣੀ ਇਹ ਜਗ੍ਹਾ ਬਣੀ ਹੋਈ ਆ ਜੀ। ਪੋਪੂਲੇਸ਼ਨ ਪੋਪੂਲੈਰਿਟੀ ਕਮਸ ਅਪ ਐਂਡ ਅਪ ਐਂਡ ਅਪ ਐਂਡ ਐਟ ਲਾਸਟ ਦੇ ਗੋਸ ਟੂ ਸੈਂਟਰਲ। ਵਨ ਇਟਸ ਫਿਨਿਸ਼ ਗਵਰਨਮੈਂਟ ਸੇ ਵਟ ਡੂ ਯੂ ਵਾਂਟ ਅਗੇਨ, ਵਟ ਡੂ ਯੂ ਵਾਂਟ। ਸੋ ਦ ਗਵਰਨਮੈਂਟ ਪ੍ਰੋਜੈਕਟ ਹੈਜ਼ ਗਿਵਨ ਅਸ metro city, high speed bus and special highways, 4-lane highways and all over Gujarat. So we are in Ahmedabad. Ahmedabad is capital city and we comes here on a Sabarmati river. The new bridge is
ਔਨ ਅ ਸਾਬਰਮਤੀ ਰਿਵਰ। ਇੱਥੇ ਤੁਸੀਂ ਦੇਖੋਗੇ ਅਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਇੱਦਾਂ ਲੱਗੇਗਾ ਕਿ ਤੁਸੀਂ ਫੋਰਨ ਦੇ ਵਿੱਚ ਆਏ ਹੋ, ਇੰਡੀਆ ਦਾ ਬਿਲਕੁਲ ਇੱਥੇ ਐਕਸਪੀਰੀਅੰਸ ਨਹੀਂ ਹੁੰਦਾ ਜੀ। ਇੱਕ ਗੱਲ ਪੱਕੀ ਆ, ਜਾਣੀ ਬਹੁਤ ਇੰਜੋਏ ਕਰ ਸਕਦੇ ਹੋ ਤੁਸੀਂ ਇਸ ਜਗ੍ਹਾ ਦੇ ਉੱਤੇ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ ਜੀ ਇਹ, ਜਾਣੀ ਦਰਖਤ ਲੱਗੇ ਨੇ, ਬਹੁਤ ਸੋਹਣਾ ਵਿਊ ਆ ਉਰੇ। ਅਤੇ ਉਹ ਕਿਸ਼ਤੀ ਵੀ ਦੇਖੋ ਤੁਸੀਂ ਵਿੱਚ ਚੱਲਦੀ ਹੋਈ, ਪਿੱਛੇ ਵੀ ਤੁਸੀਂ ਦੇਖੀ ਹੈ ਵੀਡੀਓ ਦੇ ਵਿੱਚ, ਦੁਬਾਰਾ ਫਿਰ ਤੁਹਾਨੂੰ ਦਿਖਾਉਂਦੇ ਹਾਂ। ਉਹ ਬੋਟ ਆ, ਉਹ ਲਾਤੀ ਉਹਨੇ ਸਾਈਡ 'ਤੇ ਗੇੜਾ ਦੇ ਕੇ। ਜਾਣੀ ਤੁਸੀਂ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ, ਪਰਿਵਾਰ ਨਾਲ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ ਇਸ ਸਾਬਰਮਤੀ ਨਦੀ ਦੇ ਕੰਢੇ 'ਤੇ ਬਣੇ ਹੋਏ ਇਸ ਪੜਾਅ ਦੇ। ਚੱਲਦੇ ਹਾਂ ਜੀ ਰਿਵਰ ਦੇ ਨਜ਼ਦੀਕੀ ਸਾਈਡ, ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਪ੍ਰਾਈਜ਼ ਬੋਟਿੰਗ ਦੇ। ਚੱਲਦੇ ਹਾਂ ਥੱਲੇ ਨੂੰ ਜੀ, ਇੱਧਰ ਕਾਫੀ ਅਸੀਂ ਦੇਖ ਸਕਦੇ ਹਾਂ ਹੋਟਲਸ ਬਣੇ ਹੋਏ ਨੇ, ਅਤੇ ਸਾਬਰਮਤੀ ਨਦੀ ਦੇ ਉਸ ਸਾਈਡ 'ਤੇ ਕਾਫੀ ਅਪਾਰਟਮੈਂਟਸ ਬਣੇ ਹੋਏ ਨੇ ਜੀ। ਚੱਲਦੇ ਹਾਂ ਨੀਚੇ ਨੂੰ ਜੀ, ਆਓ ਚੱਲ। ਇਸ ਸਾਈਡ ਬਣਿਆ ਹੋਇਆ ਜੀ ਕੈਫੇ, ਜਿਹਦੇ ਕੁਛ ਖਾਣਾ ਹੋਵੇ ਜਾਂ ਇੰਜੋਏ ਕਰਨਾ ਹੋਵੇ, ਕੁਛ ਟਾਈਮ ਰੈਸਟ ਕਰਨਾ ਹੋਵੇ ਤਾਂ ਉਹ ਵੀ ਕਰ ਸਕਦੇ ਹੋ। ਇਸ ਜਗ੍ਹਾ ਉੱਪਰ ਜੇਕਰ ਤੁਸੀਂ ਬੋਟ ਉੱਤੇ ਕੋਈ ਸੈਲੀਬ੍ਰੇਸ਼ਨ ਕਰਨੀ ਹੋਵੇ, ਜਿਵੇਂ ਬਰਥਡੇ ਸੈਲੀਬ੍ਰੇਸ਼ਨ ਹੋ ਗਈ, ਤਾਂ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਅਤੇ ਇਹ ਉਸੇ ਤਰ੍ਹਾਂ ਹੀ ਬੋਟ ਨੂੰ ਡੈਕੋਰੇਟ ਕਰ ਦਿੰਦੇ ਹਨ ਜੀ। ਬਸ ਆਪਣੇ ਮਿਲ ਕੇ ਵਿਜ਼ਿਟ ਕਰ ਲਿਆ ਹੈ ਸਾਬਰਮਤੀ ਨਦੀ ਨੂੰ, ਦੇਖ ਲਿਆ ਹੈ ਇਸਨੂੰ। ਚੱਲਦੇ ਹਾਂ ਬੱਸ ਦੇ ਵਿੱਚ ਅਤੇ ਅਗਲੇ ਸਟੋਪ 'ਤੇ ਆਪਾਂ ਮਿਲਾਂਗੇ ਜੀ। ਇੱਕ ਚੀਜ਼ ਪੂਰੇ ਅਹਿਮਦਾਬਾਦ ਵਿੱਚ ਨੋਟਿਸ ਕਰਨ ਵਾਲੀ ਹੈ ਕਿ ਤੁਹਾਨੂੰ ਹਰ ਜਗ੍ਹਾ ਮਹਾਤਮਾ ਗਾਂਧੀ ਜੀ, ਬਾਪੂ ਜੀ ਦੀ ਤੁਹਾਨੂੰ ਤਸਵੀਰ, ਸਟੈਚੂਸ ਦਿਖੇ ਹੋਏ ਮਿਲਣਗੇ ਜੀ। ਹੁਣ ਆਪਾਂ ਪਹੁੰਚ ਕੇ ਜੀ ਬੱਸ ਦੇ ਨਜ਼ਦੀਕ, ਬੱਸ ਦੇ ਵਿੱਚ ਬੈਠ ਕੇ ਚੱਲਦੇ ਹਾਂ ਅਗਲੇ ਸਟੋਪ ਵੱਲ ਨੂੰ ਜੀ। ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੁਹਾਨੂੰ ਇੱਥੇ ਆਓਗੇ ਤਾਂ ਤੁਹਾਨੂੰ ਮਹਿਸੂਸ ਹੋਏਗਾ ਕਿ ਅਹਿਮਦਾਬਾਦ ਸਿਟੀ ਨੂੰ ਗਵਰਨਮੈਂਟ ਨੇ ਬਹੁਤ ਚੰਗੀ ਤਰ੍ਹਾਂ ਡਿਵੈਲਪ ਕੀਤਾ ਟੂਰਿਜ਼ਮ ਦੇ ਲਈ, ਕਿਉਂਕਿ ਜਿੰਨਾ ਜ਼ਿਆਦਾ ਇੰਡੀਆ ਦੇ ਵਿੱਚ ਟੂਰਿਜ਼ਮ ਹੋਏਗਾ ਉਨੀ ਹੀ ਇੰਡੀਆ ਦੀ ਇਕੋਨਮੀ ਵਿੱਚ ਗਰੋਥ ਹੋਏਗੀ। ਤੁਸੀਂ ਇੱਥੇ ਆਓਗੇ ਤੁਹਾਨੂੰ ਇੱਦਾਂ ਨਹੀਂ ਲੱਗੇਗਾ ਅਸੀਂ ਇੰਡੀਆ ਦੇ ਵਿੱਚੋਂ, ਤੁਹਾਨੂੰ ਕਿਸੇ ਹੋਰ ਹੀ ਕੰਟਰੀ ਦੇ ਵਿੱਚ ਹੋਣ ਦਾ ਅਹਿਸਾਸ ਹੋਵੇਗਾ। ਜਿਹੜੀ ਹੈ ਨਾ ਆਹ ਤੁਸੀਂ ਸਾਹਮਣੇ ਜਾਲੀ ਦੇਖ ਰਹੇ ਹੋ, ਜਾਣੀ ਤੁਸੀਂ ਯਕੀਨ ਮੰਨਿਓ ਦੂਰੋਂ ਦੂਰੋਂ ਲੋਕ ਫੋਰਨਰ ਜਾਂ ਆਪਣੇ ਇੰਡੀਅਨ ਇਸ ਜਾਲੀ ਨੂੰ ਦੇਖਣ ਆਉਂਦੇ ਨੇ। ਦੇਖੋ ਕਿੰਨੀ ਸੋਹਣੀ ਬਣੀ ਹੋਈ ਆ ਜੀ, ਇਹ ਕਲਾਕਾਰੀ ਕੀਤੀ ਹੋਈ ਆ। You don't need to fall through the call, 'cause they said so.